ਅਸੀਂ ਜੇ ਅਗਰ ਦੇਖੀਏ ਫੌਜ ਦੇ ਹਵਾਲੇ ਦੇ ਨਾਲ ਪਿੱਛੇ 7-8 ਮਈ ਨੂੰ ਵੀ ਸਾਡੇ ਤੇ ਇੱਕ ਬਰੂਨੀ ਸਾਜ਼ਿਸ਼ ਹੋਈ, ਉਹਦੇ ਵਿੱਚ ਵੀ ਸਾਡੀ ਫੌਜ ਨੇ ਸਾਡੀ ਜੋ ਵੀ ਜ਼ਾਹਰ ਜੀ ਪਾਕਿਸਤਾਨ ਨੂੰ ਫੌਜ ਨੇ ਬਚਾਇਆ। ਹਾਂਜੀ ਫੌਜ ਨੇ ਬਚਾਇਆ। ਦੇਖੋ ਸਾਨੂੰ ਅੰਦਰੂਨੀ ਔਰ ਬਰੂਨੀ ਖਤਰਾਤ ਜਦੋਂ ਵੀ ਆਏ ਆ ਉਹਦੇ ਵਿੱਚ ਵੱਧ ਚੜ ਕੇ ਅਗਰ ਫਰੰਟ ਲਾਈਨ ਤੇ ਸਾਨੂੰ ਆ ਕੇ ਬਚਾਇਆ ਤਾਂ ਸਾਡੀ ਫੌਜ ਨੇ ਬਚਾਇਆ। ਅਗਰ ਸਾਡੀ ਫੌਜ ਨਾ ਹੁੰਦੀ ਤੇ ਅਸੀਂ ਵੀ ਨਹੀਂ ਸੀ ਹੋਣਾ। ਇਸ ਫੌਜ ਦਾ ਬਹੁਤ ਸ਼ੁਕਰੀਆ, ਉਹਨੇ ਸਾਨੂੰ ਬਚਾਇਆ। ਔਰ ਦੂਸਰੀ ਗੱਲ ਆ, ਤੁਸੀਂ ਸਲਾਬ ਦੀ ਗੱਲ ਕੀ, ਇਹਦੇ ਵਿੱਚ ਵੀ ਫੌਜ ਵੱਧ ਚੜ ਕੇ ਹਿੱਸਾ ਲੈ ਰਹੀ ਆ। ਇਹਦੇ ਵਿੱਚ ਵੀ ਇਮਦਾਦੀ ਕਾਰਵਾਈਆਂ ਜਿਹੜੀਆਂ ਇਮਦਾਦੀ ਕਾਰਵਾਈਆਂ ਜਿੰਨੀਆਂ ਵੀ ਉਹ ਸਾਰੀਆਂ ਫੌਜ ਕਰ ਰਹੀ ਆ।